ਅਸਲਾਮ ਅਲੈਕੁਮ ਰਹਿਮਤੁਲਾਹਿ ਵਬਰਕਾਤੁਹ ਜੀ। ਦੋਸਤੋ ਕੀ ਹਾਲ ਚਾਲ, ਉਮੀਦ ਕਰਦੇ ਸਭ ਠੀਕ ਠਾਕ ਹੋਣਗੇ। ਅੱਲਾਹ ਤਾਲਾ ਸਭ ਨੂੰ ਆਪਣੇ ਜ਼ਿੰਮਾਂ 'ਚ ਰੱਖੇ। ਅਤੇ ਅੱਜ ਮਾਸ਼ਾਅੱਲਾ ਜੀ ਬੁੱਧ ਦਾ ਦਿਨ ਹੈ, ਛੱਤ 'ਤੇ ਬੈਠੇ ਹਾਂ, ਉੱਡਣ ਵਾਲੀ ਜਿਹੜੀ ਨਵੀਂ ਛੱਤ ਬਣਾਈ ਉੱਥੇ ਬੈਠੇ ਹਾਂ, ਔਰ ਕਾਫੀ ਰੌਣਕ ਲੱਗੀ ਮਾਸ਼ਾਅੱਲਾ। ਕੋਈ ਦੋਸਤ ਗੁਜਰਾਤ ਤੋਂ ਲੈ ਕੇ ਪਰਿੰਦੇ ਆਏ ਸੀ ਚੈੱਕ ਕਰਾਉਣ, ਮੈਂ ਕਿਹਾ ਦੋਸਤਾਂ ਨੂੰ ਸ਼ੋਅ ਕਰਾਈਏ ਅਤੇ ਨਾਲੇ ਇੱਕ ਪਰਿੰਦਾ ਬੜਾ ਸ਼ਾਨਦਾਰ ਅੱਛਾ ਹੈ, ਉਹ ਦਿਲ ਕੀਤਾ ਦੋਸਤਾਂ ਨੂੰ ਸ਼ੋਅ ਕਰਾਉਣ ਦਾ, ਤੁਹਾਨੂੰ ਸ਼ੋਅ ਵੀ ਕਰਾਉਂਦੇ ਹਾਂ। ਸਭ ਤੋਂ ਪਹਿਲੇ ਦੋਸਤਾਂ ਦਾ ਤਾਰਫ ਲਾਉਂਦੇ ਹਾਂ। ਅਸਲਾਮ ਅਲੈਕੁਮ, ਕੀ ਹਾਲ ਜਨਾਬ, ਠੀਕ ਠਾਕ ਹੋ? ਹਸਨੈਨ ਸਾਹਿਬ ਨੇ ਗੁਜਰਾਤ ਤੋਂ ਤਸ਼ਰੀਫ ਲਿਆਏ ਨੇ, ਔਰ ਇਹਨਾਂ ਦੀ ਮੈਂ ਖੁਸ਼ੀ ਹੋਈ ਦੇਖ ਕੇ, ਇਹਨਾਂ ਦਾ ਸ਼ੌਕ ਔਰ ਜਨੂੰਨ। ਇਹ ਮਾਸ਼ਾਅੱਲਾ ਦੇਖੋ, ਪਰਿੰਦੇ ਕਾਫੀ ਤਾਦਾਦ 'ਚ ਇਹਨਾਂ ਨੇ ਜਮ੍ਹਾਂ ਕੀਤੇ ਨੇ, ਅਤੇ ਇਹ ਦੋਸਤ ਬੈਠੇ ਨੇ ਸਾਰੇ। ਉਸਤਾਦ ਇਰਫਾਨ ਮਾਨਾ ਸਾਹਿਬ ਨੇ, ਉਸਤਾਦ ਸ਼ਿਵਾਜ ਸਾਹਿਬ ਨੇ, ਉਸਤਾਦ ਸ਼ਾਹਿਦ ਸਾਹਿਬ ਨੇ, ਇਹ ਸਾਡੇ ਟੀਮ ਦੇ ਕੈਪਟਨ ਬੈਠੇ ਨੇ ਜੀ, ਭੋਲਾ ਕੈਪਟਨ। ਉਸਤਾਦ ਸ਼ਹੀਦ ਗੁੱਜਰ ਸਾਹਿਬ ਨੇ, ਇਹਨਾਂ ਦੋਸਤ ਨੇ, ਮੈਂ ਸੁਭਾਸ ਸਾਹਿਬ, ਇਹ ਭਾਈ ਹੋਰੀ ਵੀ ਆਏ ਗੁਜਰਾਤ ਤੋਂ ਨੇ, ਲੇਕਿਨ ਰਹਿੰਦੇ ਇੱਥੇ ਕਿਲਾ ਕਾਲਰ ਵਾਲਾ, ਉੱਥੋਂ ਤਸ਼ਰੀਫ ਲਿਆਏ ਨੇ, ਹੋਸਪਿਟਲ 'ਚ ਜੋਬ ਕਰਦੇ ਨੇ। ਅਤੇ ਅਸ਼ਰ ਭਾਈ, ਇਹ ਉਸਤਾਦ ਜ਼ੈਨ ਨੇ, ਮਾਸ਼ਾਅੱਲਾ ਰੌਣਕ ਕਾਫੀ ਲੱਗੀ ਹੋਈ ਹੈ, ਅਤੇ ਇਹ ਪਰਿੰਦੇ ਨੇ ਮਾਸ਼ਾਅੱਲਾ ਇਹਨਾਂ ਦੇ। ਲਓ ਜੀ, ਜ਼ੈਨ ਸਾਹਿਬ ਆਪਣਾ ਕਬੂਤਰ ਦਾ ਸ਼ੌਕ ਹੈ ਜੀ। ਇਹ ਕੁਛ ਕਬੂਤਰ ਹੁੰਦੇ ਨੇ ਜਿਹੜੇ ਬੜੇ ਅੱਛੇ ਆ ਕੇ, ਅਤੇ ਲੈਦਾ ਉਹਨਾਂ ਟੇਸਟ ਹੁੰਦਾ, ਕਹਿੰਦਾ ਐਸੇ ਅੱਛੇ ਕਬੂਤਰ ਘੱਟ ਨਜ਼ਰ ਆਉਂਦੇ ਨੇ ਜੀ। ਇਕੱਲਾ ਕਬੂਤਰ ਹੀ ਕਾਫੀ ਸ਼ੌਕ ਆ, ਬਣਾਓ ਵੀਡੀਓ। ਇਹਦਾ ਫਰ ਦੇਖੋ, ਜਿਹੜਾ ਲਾਜਵਾਬ ਹੈ, ਇਸ ਨਸਲ ਜਿਹੜਾ ਅੱਛਾ ਕਬੂਤਰ। ਕੁਛ ਕਬੂਤਰ ਹੁੰਦੇ ਜਿਹੜੇ ਨਹੀਂ ਭੁੱਲਦੇ, ਐਸੇ ਕਬੂਤਰ ਨਾ ਭੁੱਲਣ ਵਾਲਾ ਕਿਹਾ ਜੀ ਦੋਵੇਂ। ਔਰ ਅਸਲ ਜੇ ਰੋਸਪੁਰੀ ਪਰ ਹੈ ਇਸ ਕਬੂਤਰ 'ਚ, ਔਰ ਬਹੁਤ ਹੀ ਓਲਡ ਕਲਾਸ, ਜਾਮਨ ਗੱਟ ਹੈ ਦਾ ਬੈਂਗਣੀ, ਬਹੁਤ ਸ਼ਾਨਦਾਰ ਕਬੂਤਰ। ਜੇ ਦਿਲ ਕੀਤਾ ਕਿ ਦੋਸਤਾਂ ਨੂੰ ਸ਼ੋਅ ਕਰਾਈਏ, ਬਹੁਤ ਵਧੀਆ ਕਬੂਤਰ ਵੀ ਲਾਜਵਾਬ ਨੇ। ਸੁਨੈਨ ਭਾਈ, ਇਕੱਲੇ ਕਾਫੀ ਜੇ ਸ਼ੋਅ ਕਰਾਉਣਾ, ਸੇ ਨਾਲ ਲੱਛੀ ਮਾਦੀ ਲਾ ਲਓ, ਅਤੇ ਤੁਹਾਡਾ ਅੱਛਾ ਸ਼ੋਅ ਕਰਾਏਗਾ। ਗੋਲਡਨ ਵੀ ਆ ਗਿਆ, ਦਿਖਾਓ ਮੈਂ ਦਿਖਾਉਂ, ਤੁਸੀਂ ਫੜੋ। ਇੱਕ ਕਬੂਤਰ ਬੜਾ ਪਸੰਦ ਆਇਆ ਸੀ, ਉਹ ਮਿਲ ਨਹੀਂ ਸੀ ਰਿਹਾ, ਮਿਲ ਗਿਆ, ਇਹ ਗੋਲਡਨ ਕਬੂਤਰ ਹੈ। ਪਰ ਪੂਰੇ ਦਾ ਖਰਾਬ ਹੋਏ ਨੇ ਵਿਚਾਰੇ ਨੇ, ਬੜਾ ਖਰਾਬ ਕਬੂਤਰ ਹੈ। ਦੋਨੋਂ ਕਬੂਤਰ ਹੀ ਬੜੇ ਉੱਡਦਾਸ ਨੇ ਦੋਸਤੋ, ਇਹ ਜਨੂੰਨ ਦੀ ਹੱਦ ਹੁੰਦੀ। ਦੇਖੋ ਨਾ, ਐਡੀ ਦੂਰੋਂ ਗੁਜਰਾਤ ਤੋਂ ਕਬੂਤਰ ਲੈ ਕੇ ਆਉਣਾ, ਗਰਮੀ ਦਾ ਮੌਸਮ, ਫਿਰ ਇੰਨੇ ਜ਼ਿਆਦਾ ਪਰਿੰਦੇ ਇਕੱਠੇ ਕਰਕੇ ਉਹਨਾਂ ਨੂੰ ਲਿਆਉਣਾ, ਇਹ ਬੜੀ ਗੱਲ ਹੈ। ਵਾਲੇਕੁਮ ਸਲਾਮ ਮਲਿਕ ਸਾਹਿਬ, ਕੀ ਹਾਲ ਹੈ ਸਰ? ਠੀਕ ਹੋ ਤੁਸੀਂ? ਠੀਕ ਹੈ। ਮਲਿਕ ਮੁਸ਼ੀ ਸਾਹਿਬ ਮਾਸ਼ਾਅੱਲਾ ਆਏ ਨੇ ਜੀ ਲਾਈਵ, ਹੋਰ ਦੋਸਤ ਵੀ ਸਲਾਮ ਕਹਿ ਰਹੇ ਨੇ ਸਾਰਿਆਂ ਨੂੰ। ਵਾਲੇਕੁਮ ਸਲਾਮ, ਮਾਜ਼ਰਤ, ਕਿਉਂਕਿ ਜਦੋਂ ਲਾਈਵ ਵੀਡੀਓ ਚੱਲ ਰਹੀ ਹੋਵੇ ਤਾਂ ਫਿਰ ਕਮੈਂਟਸ ਦੇ ਉੱਤੇ ਤਵੱਜੋ ਨਹੀਂ ਦਿੰਦੀ, ਪੈਸੋ ਜਦੋਂ ਫਿਰ ਦੋਸਤਾਂ ਨੂੰ ਸਲਾਮ ਦਾ ਜਵਾਬ ਹੀ ਦਿੱਤਾ ਜਾਂਦਾ, ਬੜੀ ਮਾਜ਼ਰਤ। ਅਤੇ ਬੜੇ ਯਾਨੀ ਨਾ ਬੜੀ ਖੁਸ਼ੀ ਹੁੰਦੀ ਦੇਖ ਕੇ ਇਸ ਤਰ੍ਹਾਂ ਲੋਕਾਂ ਦਾ ਦੋਸਤਾਂ ਦਾ ਜਨੂੰਨ। ਇੱਕ ਦੋਸਤ ਪਹਿਲੇ ਮਿਲਣ ਆਏ ਸੀ, ਇਹ ਵੀ ਗੁਜਰਾਤ ਤੋਂ ਲੜਕਾ ਆਇਆ, ਲੇਕਿਨ ਇਹਨਾਂ ਦੀ ਰਿਹਾਇਸ਼ ਕਿਲਾ ਕਾਲਰ ਵਾਲਾ, ਨਾਰੋਵਾਲ ਰੋਡ। ਔਰ ਇਹ ਭਾਈ ਹੋਰੀ ਗੁਜਰਾਤ ਸ਼ਹਿਰ 'ਚੋਂ ਕਬੂਤਰ ਲੈ ਕੇ ਆਏ ਨੇ ਦਿਖਾਉਣ ਵਾਸਤੇ। ਕਬੂਤਰ ਮਾਸ਼ਾਅੱਲਾ ਕਾਫੀ ਸਨ, ਤਕਰੀਬਨ 150-200 ਕਬੂਤਰ ਸੀ, ਅਤੇ ਮੈਂ ਫਿਰ ਲਾਈਵ ਨਹੀਂ ਚਲਾਈ,
ਮੈਂ ਕਿਹਾ ਕਾਫੀ ਲੰਬੀ ਹੋ ਜਾਂਦੀ ਅਤੇ ਜਿਹੜੇ ਕਬੂਤਰ ਦੋ ਪਸੰਦ ਆਏ ਨੇ, ਮੈਂ ਕਿਹਾ ਦੋਸਤਾਂ ਦਾ ਸ਼ੋਅ ਕਰਾਉਂਦੇ ਹਾਂ, ਅਤੇ ਬਹੁਤ ਸ਼ੁਕਰੀਆ ਦੋਸਤਾਂ ਦਾ ਜਿਹੜੇ ਦੇਖਦੇ ਸੀ। ਅਸਲਾਮ ਵਾਲੇਕੁਮ ਜੀ, ਅੱਲਾਹ ਹਾਫਿਜ਼।